कबीर। मास चरम दुलंब है होए न बारह बार, जो बन फल पाके पोए गिर है बहुत न लागे डार। सतनाम श्री वाहिगुरु साहिब जी। दोहरा बिना भाग, बिना भाग जग सुख कहाँ, मोख कहाँ नर होए। पोग मोख नर जो चह, पुन कमावे सोए। वाहिगुरु जी का खालसा, वाहिगुरु जी की फतेह। पतित पावन गुरु गरीब नवाज, धन गुरु ग्रंथ साहिब पातशाह, जिन्हां नूं हाजर नाजर जाणदे होए सारे गुरु के प्यारे अपनी अपनी थां ते भगती करी जा रहे हन। देशां विदेशां विच कई गुरु के प्यारे सेवा कर रहे हन। ऐसे गुरु पातशाह दी बाणी नूं समझण लई विद्वानां ने कुछ ग्रंथां दी विचार दर्शाई है। उन्हां इक ग्रंथ है भावर सामृत, जिदे 22 छंद आप जी ने श्रवण कर ले हन। आओ 23वां छंद आरंभ हो रहा है, श्रवण करिए जी। दोहरा बिना भाग जग सुख कहाँ, मोख कहाँ नर होए। पंडित गुलाब सिंह जी, बहुत कालना काल के इन्हां गुरमुख प्यारे ने विद्या लई ते दसते हन, बिना भाग तो भाई सुख कित्थे मिलता है। ते भागा सुख नहीं ता सुख नहीं मिलता ना। बिना भाग सुख जग सुख का, जग विच जग दे सुख कित्थे मिलते हैं, नहीं मिलते। मोह कहाँ नर होए, जे सुख ना मिले ते मुक्ति की मिलेगी। पहला सुख ना मिले आ ते मुक्ति की, मुक्ति तो यही है ना, दुखा की निवृत्ति सुख की प्राप्ति, यही मुक्ति है। खालसा जीओ आनंद दी कह लो प्राप्ति होनी, पाप समान अवस्था आनी, यही मुक्ति है। जे सुख नहीं मिले तो मुक्ति कितों मिलेगी। भोग मोख नर जो चाहे, पुन कमावे सोए। भोग सुख पदार्थ सारी फैसिलिटी वो जो चाहता होवे, ते नाल मोख मुक्ति जो चाहता होवे। नर जो चाहे, जो चाहता मंगता होवे ना, वो की करे, पुन कमावे सोए, पुन कर्म करे। हुण पुन कर्म नाल सुख मिलता है, पर नाल नाल खालसा जीओ पुन कर्म करते हुए नाल नाल भाई रब की भगती करे, फिर होर आनंद मिलेगा, फिर मुक्ति भी नाल मिलेगी। सवैया कर पीतर हेम पंडार परे, मुगता फल की गज पीठ अंबारी। घर विच पीतर कहिंदे विच हेम सोना, घर विच सोने दे भंडारे भरे होण, ठीक है जी। फिर अगे दसे मुक्ता फल की गज पीठ अंबारी। मुक्ता फल आदिक पाव हीरे मोती आदिक नाल जड़ियां होईयां, जड़ियां उस हाथी दे उत्ते होदे पाउंदे हन, जे कह लो वड्डा होदा पाउंदा बहन लई, वह की हन। राजा दा वर्गा राज साज है ना, इतना वड्डा राज साज होवे किसे घर विच, भंडारे भरे होण, हाथी दे सोहणे कह लो उत्ते काठी पा ओ होदा पाया होवे सोने आदिक दा। जस चंद कियो उजियार, चौ चक नू तन है तन रोग निवारी। होदा की होंदा, एक ध्यान रखना, एक जो कह लो पालकी वर्गी होंदी है, वो जिवें कह लो लोहे दी जां सोने दी वखर वख लांदे ना, भी कवरिंग हो जाए, बंदा थले गिरे ना, उहनू कहिंदे ऐन गद्दी लग जावे, पूरा सैटिंग बन जावे बहन जोगी, ताई लांदे ना होदा। अगे दसते जस चंद कियो उजियार चौ चक, ते उदा जस उदी वड्याई चंद्रमा वांग चारों दिशां च फैल जावे। पाप चंद्रमा रूपी जस उदा उदी वड्याई चारों चक्कां च फैल जावे। नूतन है तन रोग निवारी, शरीर नवा नरुआ है, कोई रोग नहीं, शरीर भी अरोग होवे। रत के सम सुंदर ओ हित कारण, नार तथा गुणशील उदारी। रति कामदेव दी घरवाली वांग सुंदर स्त्री उहदे घर होवे, सारे सुख देण वाली ऐसी नारी जिहड़ी गुण गुणकारी है, सील सुभाव वाली है, उदार हृदय वाली है। कृत पुन बिना जय आहे कहां, विद पुनन नीर रची फुलवारी। पहले कीते हुए पुन्ना बिना भाई की मिलेगा, ठीक है। कृत पुन बिना यह आहे कहां, किवें आवेगी तेरे कोल भाई, ये वस्तुआं किवें आणगी, राज किवें आवेगा। इस करके
ਬਿਦ ਪੁੰਨਨ ਨੀਰ ਰਚੀ ਫੁਲਵਾਰੀ। ਪਰਮਾਤਮਾ ਨੇ ਪੁੰਨਾ ਰੂਪੀ ਪਾਣੀ ਦੀ ਕਹਿ ਲਓ ਫੁਲਵਾੜੀ ਰਚੀ ਹੋਈ ਹੈ, ਪੁੰਨਾ ਰੂਪੀ ਪਾਣੀ ਪਾ ਕੇ ਦੁਨੀਆਂ ਰੂਪੀ ਫੁਲਵਾੜੀ ਇਹ ਰਚੀ ਹੋਈ ਹੈ। ਸਵਈਆ ਰੋਪ ਫਲੇ ਨਾ ਜੋਪ ਫਲੇ, ਜਨ ਮਾਂਗਤ ਭੀਖ ਫਿਰੇ ਜਗ ਮਾਹੀ। ਦੁਨੀਆਂ ਵਿੱਚ ਰੂਪ ਸੋਹਣਾ ਹੋਵੇ ਉਹ ਵੀ ਨਹੀਂ ਫਲਦਾ, ਕਈ ਵਾਰੀ ਜੂਆ ਵੀ ਨਹੀਂ ਫਲਦਾ। ਜੂਏ 'ਚ ਬੰਦਾ ਕਈ ਵਾਰ ਜਿੱਤਦਾ, ਕਈ ਵਾਰ ਹਾਰਦਾ, ਬਹੁਤਾ ਹਾਰਦਾ ਹੀ ਹੈ। ਕਈ ਵਾਰੀ ਕਿਸੇ ਦਾ ਰੂਪ ਨਹੀਂ ਸੋਹਣਾ ਹੁੰਦਾ, ਉਹ ਆਪਣੀ ਸੁੰਦਰ ਖੂਬਸੂਰਤੀ ਨੂੰ ਕਹਿ ਲਓ ਕਹਿੰਦਾ ਮੈਂ ਹੋਰ ਸੋਹਣਾ ਬਣ ਜਾਵਾਂ, ਹੋਰ ਸੋਹਣਾ ਬਣ ਜਾਵਾਂ, ਪਰ ਸੋਹਣਾ ਬਣ ਕੇ ਕੀ ਕਰੇਗਾ। ਅਮੀ ਤਾਂ ਕਈ ਵਾਰੀ ਭੀਖ ਹੀ ਮੰਗਦਾ, ਕਈ ਵਾਰੀ ਦੁਖੀ ਰਹਿੰਦਾ ਹੈ। ਜੂਆ ਵੀ ਨਹੀਂ ਫਲਦਾ, ਜੂਆ ਵੀ ਨਹੀਂ ਫਲਦਾ। ਜਨ ਮਾਂਗਤ ਭੀਖ ਫਿਰੇ ਜਗ ਮਾਹੀ। ਦੁਨੀਆਂ ਵਿੱਚ ਐਸੇ ਸੋਹਣੇ ਸੋਹਣੇ ਬੰਦੇ, ਉਹ ਦੁਨੀਆਂ 'ਚ ਭੀਖ ਮੰਗਦੇ ਹੋਏ ਅਸੀਂ ਦਿਖਦੇ ਹਾਂ, ਫਿਰੇ ਜਗ ਮਾਹੀ ਜਗ ਵਿੱਚ ਹਨ, ਉਹ ਸਾਰੇ ਦੁਨੀਆਂ ਵਿੱਚ ਭੀਖ ਮੰਗਦੇ ਫਿਰਦੇ ਹਨ। ਤੁਰਤਾ ਪੁੱਜ ਕੋ ਬਲ ਜੋ ਵਹਿ, ਨਾਹੀਂ ਫਲੇ ਭਿਖੀਏ ਜਗ ਮਾਹੀ। ਕਵੀ ਜੀ ਕਹਿੰਦੇ ਸੀ ਵੇਖਿਆ ਹੈ ਭਿਖੀਏ, ਵੇਖਿਆ ਹੈ, ਦੇਖੀਦਾ ਹੈ ਕਿ ਚਾਤੁਰਤਾ ਪੁੱਜ ਕੋ ਬਲ ਜੋ ਵਹਿ, ਜੋ ਵਹਿ ਜੋ ਸਰੀਰ ਵਿੱਚ ਭੁਜਾਂ ਵਿੱਚ ਬਲਵਾਨ ਸੂਰਮਤਾਈ ਦਾ ਬਲ ਹੈ, ਚਲਾਕੀ ਦਾ ਬਲ ਹੈ, ਸਿਆਣਪਾ ਦਾ ਬਲ ਹੈ, ਬਹੁਤ ਕੁਝ ਹੈ, ਚਾਤੁਰਤਾ ਚਲਾਕੀਆਂ, ਪੁੱਜ ਕੋ ਬਲ ਪੂਜਾ ਦਾ ਬਲ ਭਾਵ ਬਹੁਤਾ ਬਲ ਹੋਵੇ ਆਦਿ ਬਹੁਤ ਕੁਝ ਹੈ, ਪਰ ਉਹ ਵੀ ਨਹੀਂ ਫਲਦਾ ਅਸੀਂ ਦੇਖਿਆ ਦੁਨੀਆਂ ਵਿੱਚ। ਮੂਰਖ ਕਾਤਰ ਚਾਤੁਰ ਵੀਰ ਸੋ, ਸੇਵਤ ਹੈ ਕੁਲ ਲਾਜ ਬਿਨਾਹੀ। ਅਤੇ ਐਸੇ ਜਿਹੜੇ ਵੱਡੇ ਵੱਡੇ ਯੋਧੇ ਕਹਿ ਦਿਉ, ਉਹ ਮੂਰਖਾਂ ਦੇ ਅੱਗੇ ਬੜੇ ਬੜੇ ਚਲਾਕ ਵੀ ਨੌਕਰੀ ਕਰਦੇ ਆ। ਜਿਹੜੇ ਬਹੁਤਾਤ ਇਹ ਜਿਹੜੇ ਹੁੰਦੇ ਲੀਡਰ ਮੂਰਖ ਹੀ ਹੁੰਦੇ ਨਾ, ਪੜ੍ਹੇ ਲਿਖੇ ਤਾਂ ਨਹੀਂ ਹੁੰਦੇ। ਅਤੇ ਜਿਹੜੇ ਸਿਆਣੇ ਵਜ਼ੀਰ ਹੁੰਦੇ, ਇਹਨਾਂ ਦੇ ਪੀਏ ਹੁੰਦੇ, ਉਹ ਦਿਮਾਗ ਖਿਲਾਉਂਦੇ ਨਾ, ਪੜ੍ਹੇ ਲਿਖੇ ਤਾਂ ਉਹ ਹੁੰਦੇ। ਮੂਰਖ ਕਾਤਰ ਇਹ ਮੂਰਖ ਕਾਇਰ ਹਨ, ਅਫਸਰ ਵੱਡੇ ਜਾਂ ਵੱਡੇ ਰਾਜੇ ਇਹ ਮੂਰਖ ਹੁੰਦੇ, ਡਰਪੋਕ ਕਾਤਰ ਹੁੰਦੇ। ਚਾਤਰ ਵੀਰ ਜਿਹੜੇ ਚਲਾਕ ਵੀਰ ਹਨ, ਹਾਂਜੀ, ਉਹ ਸੇਵਾ ਕਰਦੇ। ਸੇਵਤ ਹੈ ਕੁਲ ਲਾਜ ਬਿਨਾ ਹੀ, ਆਪਣੇ ਕੁਲ ਦੀ ਨਾਚ ਦੂਰ ਕਰਕੇ ਭਾਵ ਉਹਨਾਂ ਦੀ ਸੇਵਾ ਕਰਦੇ ਹਨ। ਔਰ ਫਲੇ ਨਾ ਕੋ ਜਗ ਮੈਂ ਕ੍ਰਿਤ, ਪੁੰਨ ਫਲੇ ਦ੍ਰੁਮ ਜਿਉ ਰੁੱਤ ਮਾਹੀ। ਮਨਾ ਔਰ ਫਲੇ ਨਹ ਕੋ ਜਗ ਮੈਂ ਕ੍ਰਿਤ, ਪੁੰਨ ਫਲੇ ਦ੍ਰੁਮ ਜਿਉ ਰੁੱਤ ਮਾਹੀ। ਹੋਰ ਕੁਛ ਨਹੀਂ ਫਲਦਾ ਇਸ ਦੁਨੀਆਂ ਵਿੱਚ, ਪਿਛਲੇ ਕਮਾਏ ਹੋਏ ਕ੍ਰਿਤ ਪੁੰਨ ਫਲੇ, ਪਿਛਲੇ ਕਮਾਏ ਹੋਏ ਪੁੰਨ ਹੀ ਫਲਦੇ। ਜਿਵੇਂ ਦ੍ਰੁਮ ਕਹਿੰਦੇ ਦਰਖਤ, ਕਿਸੇ ਸਮੇਂ ਅਨੁਸਾਰ ਜਦੋਂ ਸਮਾਂ ਹੁੰਦਾ ਨਾ, ਦਰਖਤ ਵਿੱਚ ਫਲ ਆਪਣੇ ਆਪ ਆ ਜਾਂਦੇ। ਸਮਾਂ ਹੁੰਦਾ ਖਾਲਸਾ ਜੀ ਬਸੰਤ ਦਾ, ਫੁੱਲਾਂ 'ਤੇ ਆਪੇ ਬਹਾਰ ਆ ਜਾਂਦੀ ਹੈ ਫਲ ਦਰਖਤ ਪੇੜਾਂ ਉੱਤੇ। ਇਸੇ ਤਰ੍ਹਾਂ ਜੇ ਸਮਾਂ ਹੋਵੇ ਅੰਬੀਆਂ ਦਾ, ਅੰਬ ਦੇ ਬੂਰ ਆਉਣ ਦਾ, ਤਾਂ ਉਦੋਂ ਆਪਣੇ ਆਪ ਬਹਾਰ ਆ ਜਾਂਦੀ ਨਾ। ਇਸੇ ਤਰ੍ਹਾਂ ਭਾਈ ਜਦੋਂ ਸਮਾਂ ਹੁੰਦਾ ਹੈ ਤਾਂ ਆਪਣੇ ਆਪ ਬਹਾਰਾਂ ਆ ਜਾਂਦੀਆਂ ਹਨ। ਸਵਈਆ ਜੋ ਜਨ ਸੇਵਤ ਪਾਦ ਬਲੀ, ਜਨ ਭ੍ਰਿਤ ਪਏ ਭਿਖੀਏ ਜਗ ਮਾਹੀ। ਜਿਹੜੇ ਜਿਹੜੇ ਜੋ ਜਨ ਸੇਵਤ ਪਾਦ ਬਲੀ, ਜਿਹੜੇ ਮਨੁੱਖ, ਜਿਸ ਮਨੁੱਖ ਭਾਵ ਰਾਜੇ ਦੇ ਪੈਰਾਂ ਨੂੰ ਬੜੇ ਬੜੇ ਬਲਵਾਨ ਮੁਰਸ ਪੁਰਸ਼ ਸੇਵਦੇ ਹਨ, ਉਹ ਵੀ ਬੰਦੇ ਕੁਛ ਸਮੇਂ ਬਾਅਦ ਉਹ ਰਾਜੇ ਵੀ, ਉਹ ਬਲਵਾਨ ਵੀ ਮੰਗਤੇ ਫਿਰਦੇ ਦਿਖਦੇ ਆ। ਭਾਵ ਪ੍ਰਿਤ ਪਏ ਭਿਖੀਏ ਜਗ ਮਾਹੀ, ਨੌਕਰ ਬਣ ਜਾਂਦੇ ਦੁਨੀਆਂ ਵਿੱਚ। ਤੇ ਜਨ ਪੁੰਨ ਪ੍ਰਵਾਹ ਕੋ ਪਾਏ, ਸੋ ਭੂਪ ਪਲੇ ਪਵ ਮੰਡਲ ਮਾਹੀ। ਦੇਖੋ ਰਾਜੇ ਵੀ ਕਈ ਵਾਰੀ ਭਿਖਾਰੀ ਬਣ ਜਾਂਦੇ, ਤੇ ਜਿਹੜੇ ਸੇਵਾ ਕਰਨ ਵਾਲੇ ਰਾਜਿਆਂ ਦੀ ਉਹ ਵੀ। ਤੇ ਜਨ ਉਹ ਬੰਦੇ ਪੁੰਨ ਪ੍ਰਭਾਵ ਕੋ ਪਾਏ, ਪੁੰਨਾਂ ਦੇ ਪ੍ਰਭਾਵ ਨੂੰ ਪਾ ਕੇ ਸੋ ਭੂਪ ਪਏ, ਉਹ ਰਾਜੇ ਬਣ ਗਏ ਪਵ ਮੰਡਲ ਮਾਹੀ, ਦੁਨੀਆਂ ਰੂਪੀ ਮੰਡਲ ਵਿੱਚ। ਪੁੰਨ ਗਏ ਨਰ ਭੀਖ ਗਾਹੇ, ਜਦੋਂ ਖਾਲਸਾ ਪੁੰਨ ਚਲੇ ਗਏ ਉਹ ਬੰਦਾ ਫਿਰ ਭੀਖ ਮੰਗਦਾ ਹੈ। ਹਰ ਭਿਛਕ ਰੂਪ ਭੂਪ ਪਏ ਪਵ ਮਾਹੀ। ਤੇ ਉਹ ਵੱਡੇ ਵੱਡੇ ਖਾਲਸਾ ਜੀ ਉਹ ਭਿਛਕ ਵੀ ਰਾਜੇ ਬਣ ਜਾਂਦੇ, ਤੇ ਰਾਜੇ ਵੀ ਭਿਛਕ ਬਣ ਜਾਂਦੇ ਹਨ। ਔਰ ਫਲੇ ਨਾ ਕੋ ਜਗ ਮੈਂ ਕ੍ਰਿਤ, ਪੁੰਨ ਔਰ ਫਲੇ ਨਹਿ ਕੋ ਜਗ ਮੈਂ ਕ੍ਰਿਤ, ਪੁੰਨ ਫਲੇ ਦ੍ਰੁਮ ਜੋ ਰਿਤ ਮਾਹੀ। ਹੋਰ ਕੁਝ ਨਹੀਂ ਫਲਦਾ ਦੁਨੀਆਂ ਵਿੱਚ, ਪਿਛਲੇ ਕਮਾਏ ਹੋਏ ਪੁੰਨ ਹੀ ਫਲਦੇ ਹਨ। ਜਿਵੇਂ ਕੋਈ ਦਰਖਤ ਰੁਤੂ ਅਨੁਸਾਰ ਜਦੋਂ ਸਮਾਂ ਹੁੰਦਾ ਕਿਸੇ ਰੁਤੂ ਦਾ, ਕਿਸੇ ਬਹਾਰ ਦਾ, ਉਹ ਦਰਖਤ ਫਲਦਾ ਹੈ। ਇਸ ਕਰਕੇ ਪਾਤਸ਼ਾਹ ਕਿਰਪਾ ਕਰਨ,
ਸਾਨੂੰ ਪੁੰਨ ਵੀ ਕਮਾਉਣ ਦੀ ਸਮਰੱਥਾ ਦੇਣ ਕਿ ਪੁੰਨ ਵੀ ਐਸੇ ਕਮਾਈਏ ਜਿਸ ਵਿੱਚ ਅਹੰਕਾਰ ਵੀ ਨਾ ਹੋਵੇ, ਨਿਮਰਤਾ ਭਾਵਨਾ ਹੋਵੇ, ਦੁਨੀਆ ਦਾ ਭਲਾ ਹੋਵੇ ਅਤੇ ਰੱਬ ਨਾਲ ਜੁੜੀਏ। ਇਹੀ ਪਾਤਸ਼ਾਹ ਕਿਰਪਾ ਕਰਨ ਦੀ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।